जमात नौवीं, कविता गलत फहमिया। बड़ी टेढ़ी है यह दुनिया, असलियत नू मनना जिवें इनू हजम ही ना आउंदा होवे। हर बंदा गलत फहमिया दा शिकार होया फिरदा है। कहंदे ने जे दूजियां नू देख के जां किसे नू सुन के ही भुलिया राह ते आ जावे ना, तां ते फिर उसनू भुलिया ही ना जानिए। पर दुनिया नू कौन समझावे, भुल्लां कर कर कमली होई फिरदी है दुनिया, ते मूर्खां दी दुनिया ते कोई कमी नहीं। पढ़े लिखे, हाँ पढ़े लिखे भी हुंदे है बाई जी गलत फहमिया दा शिकार। ते फिर जदों गलत फहमिया दे शिकार लोकां दीआं गल्लां दुनिया चटकारे लै लै करदी है ना, ते हसदी है बेइंतहा इन्हां दे कम्मां उत्ते, तां फिर इह कमले लोक रोंदे ते पछताउंदे ने। ਇਹੀ ਤਾਂ ਦੇਖ ਦੇਖ ਹੈਰਾਨ ਹੋ ਰਹੇ ਹਨ ਸਾਡੇ ਕਵੀ ਚਰਨ ਸਿੰਘ ਸ਼ਹੀਦ, ਤੇ ਕਹਿੰਦੇ ਹਨ, ਮੈਂ ਦੇਖ ਹਮਾਕਤ ਦੁਨੀਆ ਦੀ, ਹੁੰਦਾ ਹਾਂ ਦੂਰਾ ਹੱਸ ਹੱਸ ਕੇ, ਪੈ ਲੋਕ ਮੁਸੀਬਤ ਚੱਲਦੇ ਨੇ ਵਿੱਚ ਗਲਤ ਫਹਿਮੀਆਂ ਫਸ ਫਸ ਕੇ। ਕੋਝੇ ਨੂੰ ਲੱਗਾ ਭੁਲੇਖਾ ਹੈ, ਬਣ ਬਣ ਕੇ ਸੋਹਣਾ ਫੁੱਲਦਾ ਹੈ, ਜਦ ਲੋਕ ਟਿਚਕਰਾਂ ਕਰਦੇ ਨੇ ਤਾਂ ਅੰਦਰ ਅੰਦਰ ਘੁਲਦਾ ਹੈ। ਮੂਰਖ ਖੁਦ ਤਾਂ ਹੀ ਸਮਝਦਾ ਹੈ, ਅਕਲਈਆ ਵੱਧ ਵਿਦਵਾਨਾਂ ਤੋਂ, ਫਿਰ ਰੋਂਦਾ ਹੈ ਜਦ ਜਗਤ ਕਰੇ ਵਰਤਾਓ ਬੁਰਾ ਹੈਵਾਨਾਂ ਤੋਂ। ਕੰਗਲਾ ਹੈ ਫਸਿਆ ਗਲਤੀ ਵਿੱਚ, ਧਨੀਆਂ ਦੀਆਂ ਰੀਸਾਂ ਕਰਦਾ ਹੈ, ਜਦ ਕਰਜ਼ੇ ਸੂਦ ਕੁਚਲਦੇ ਨੇ ਤਾਂ ਰੋਂਦਾ ਹੌਕੇ ਭਰਦਾ ਹੈ। ਕਮਜ਼ੋਰ ਬਲੀ ਸਮ ਆਕੜ ਕੇ ਜਾਂ ਨਾਲ ਤਕੜਿਆਂ ਖੈਂਦਾ ਹੈ, ਤਦ ਹੋਸ਼ ਮਗਜ਼ ਵਿੱਚ ਆਉਂਦੀ ਹੈ ਜਦ ਹੱਡ ਤੁੜਾ ਕੇ ਬਹਿੰਦਾ ਹੈ। ਕੋਈ ਸੋਨੇ ਸੂਲੀ ਚੜਿਆ ਹੈ, ਸੱਪ ਰੰਗ ਕਿਸੇ ਨੂੰ ਦੱਸਿਆ ਹੈ, ਕੋਈ ਰਾਜ ਭੁਲੇਖੇ ਭੁੱਲਿਆ ਹੈ, ਕੋਈ ਜਾਤ ਭੁੱਲ ਵਿੱਚ ਫਸਿਆ ਹੈ। ਬੁੱਧੂ ਦੇ ਭਾਣੇ ਹੱਥਕੰਡੇ ਸਭ ਜਗਦੇ ਉਸਨੂੰ ਆਉਂਦੇ ਨੇ, ਪਛਤਾਉਂਦਾ ਹੈ ਜਦ ਚਤੁਰ ਲੋਕ ਤਿਸ ਵੇਚ ਪਕੌੜੇ ਖਾਂਦੇ ਨੇ। ਪਿਓ ਜਿਸਦਾ ਕਾਲੇ ਅੱਖਰ ਤੋਂ ਮੈਂ ਕਾਲੀ ਵਾਂਗੂ ਡਰਦਾ ਹੈ, ਉਹ ਡੰਗਰ ਆਪਣੀ ਉਪਮਾ ਕਰ ਕਵੀਆਂ ਦੀ ਨਿੰਦਾ ਕਰਦਾ ਹੈ। ਕਹਿੰਦੇ ਹਨ, ਬੰਦੇ ਘੜਨ ਸਮੇਂ ਰੱਬ ਸਭ ਦੇ ਕੰਨ ਚ ਕਹਿੰਦਾ ਹੈ, ਨਹੀਂ ਘੜਿਆ ਤੇਰੇ ਜਿਹਾ ਹੋਰ, ਬਸ ਬੰਦਾ ਆਕੜ ਬਹਿੰਦਾ ਹੈ। ਭੁੱਲ ਇਸੇ ਤਰ੍ਹਾਂ ਸ਼ੈਤਾਨ ਹੁਰਾਂ ਨਾ ਅਦਬ ਆਦਮ ਦਾ ਕੀਤਾ ਸੀ, ਇਹ ਖਾਖੀ ਹੈ ਮੈਂ ਨਾਰੀ ਹਾਂ ਕਹਿ ਤੌਕ ਲਾਂਤੀ ਲੀਤਾ ਸੀ। ਜਗ ਰੀਸ ਸ਼ੈਤਾਨੀ ਕਰਦਾ ਹੈ, ਨਾ ਸਬਕ ਉਸ ਤੋਂ ਸਿੱਖਦਾ ਹੈ, ਵੱਧ ਗਲਤ ਫਹਿਮੀਆਂ ਸਿੱਖਦਾ ਹੈ, ਜਿਉਂ ਜਿਉਂ ਵੱਧ ਪੜਦਾ ਲਿਖਦਾ ਹੈ। ਜੇ ਗਲਤ ਫਹਿਮੀਆਂ ਤਜ ਬੰਦਾ ਆਪਣੇ ਸਮ ਸਮਝੇ ਹੋਰਾਂ ਨੂੰ, ਸੁਖ ਮਾਣ ਦਵੇ ਸੁਖ ਮਾਣ ਲਵੇ, ਤਦ ਜ਼ੋਰਾਂ ਸ਼ੋਰਾਂ ਖੋਰਾਂ ਨੂੰ, ਤਦ ਇਹੋ ਨਰਕ ਜਗ ਸੁਰਗ ਬਣੇ, ਲੁਤਫਾਂ ਦਾ ਤੰਬੂ ਬਣ ਜਾਵੇ, ਦਿਲ ਗੰਦ ਮੰਦ ਤੋਂ ਸਾਫ ਹੋਣ, ਹਰ ਬੰਦਾ ਸੁਥਰਾ ਬਣ ਜਾਵੇ, ਦਿਲ ਗੰਦ ਮੰਦ ਤੋਂ ਸਾਫ ਹੋਣ, ਹਰ ਬੰਦਾ ਸੁਥਰਾ ਬਣ ਜਾਵੇ।